ਗੁਰੂ ਰੂਪ, ਗੁਰੂ ਖਾਲਸਾ, ਸਤਿ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ 350 ਸਾਲਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਨਿਮਿਤ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇੰਨਾ ਵੱਡਾ ਇਕੱਠ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਇਸ ਵਾਸਤੇ ਮੈਂ ਸਿੰਘ ਸਾਹਿਬ ਇਕਬਾਲ ਸਿੰਘ ਜੀ, ਜਥੇਦਾਰ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਜੀ ਨੂੰ ਵਧਾਈਆਂ ਦਿੰਦਾ ਹਾਂ ਅਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਮਨ ਵਿੱਚ ਇਹ ਸੋਚਿਆ ਸੀ ਕਿ ਕਿਉਂ ਨਾ ਗੁਰੂ ਸਾਹਿਬ ਜੀ ਦਾ ਇਹ 350 ਸਾਲਾ ਗੁਰਪੁਰਬ ਆਪਾਂ ਇੱਥੇ ਮਨਾਈਏ, ਔਰ ਇਸ ਸੋਚ ਨੂੰ ਲੈ ਕੇ ਉਹ ਨਿਕਲੇ ਸੀ ਅਤੇ ਅੱਜ ਉਹਦਾ ਨਤੀਜਾ ਆਪਾਂ ਸਾਰੇ ਇੱਥੇ ਵੇਖ ਰਹੇ ਹਾਂ। ਦਾਸ ਵੱਲੋਂ ਇੱਕ ਛੋਟੀ ਜਿਹੀ ਬੇਨਤੀ ਹੈ, ਆਪਾਂ ਇੰਨੀ ਵੱਡੀ ਸ਼ਤਾਬਦੀ ਮਨਾ ਰਹੇ ਹਾਂ ਅਤੇ ਮੈਂ ਇੱਥੇ ਬੈਨਰ ਦੇਖੇ ਆ ਜਿਹਦੇ ਉੱਪਰ ਲਿਖਿਆ ਹੋਇਆ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ। ਅਤੇ ਮੈਂ ਬੇਨਤੀ ਕਰ ਰਿਹਾ ਕਿ ਇਹ ਜਿਹੜਾ ਸ਼ਬਦ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਦਿੱਤਾ ਹੈ, ਇਹਦਾ ਟ੍ਰਾਂਸਲੇਸ਼ਨ ਨਾ ਕੀਤਾ ਜਾਵੇ। ਇਹ ਸਿੰਘ ਸ਼ਬਦ ਸਾਨੂੰ ਦਿੱਤਾ ਹੋਇਆ ਹੈ ਅਤੇ ਉਹਦਾ ਜਿਹਦਾ ਟ੍ਰਾਂਸਲੇਸ਼ਨ ਕਰੋਗੇ ਤਾਂ ਹਿੰਦੀ ਵਿੱਚ ਉਹ ਸਿੰਘ ਹੋ ਜਾਏਗਾ, ਅੰਗਰੇਜ਼ੀ ਦੇ ਵਿੱਚ ਕਰੋਗੇ ਤਾਂ ਲਾਇਨ ਹੋ ਜਾਏਗਾ। ਫਿਰ ਸਾਨੂੰ ਇਸ ਤਰ੍ਹਾਂ ਹੀ ਟ੍ਰਾਂਸਲੇਸ਼ਨ ਕਰਕੇ ਬੋਲਣਾ ਪਵੇਗਾ। ਇੰਗਲੈਂਡ ਦੀ, ਅਮਰੀਕਾ ਦੀ ਸੰਗਤ ਸਾਨੂੰ ਬੋਲੇਗੀ, ਜੇ ਕਿਸੇ ਦਾ ਨਾਂ ਕਮਲ ਸਿੰਘ ਹੋਏਗਾ ਤਾਂ ਉਹ ਬੋਲਣਗੇ ਲੋਟਸ ਲਾਇਨ, ਗੁਲਾਬ ਸਿੰਘ ਹੋਏਗਾ ਤਾਂ ਰੋਜ਼ ਲਾਇਨ। ਇਹ ਹੌਲੀ ਹੌਲੀ ਕਰਕੇ ਇਹਦਾ ਰੂਪ ਬਦਲਦਾ ਜਾਏਗਾ। ਅਤੇ ਦਾਸ ਵੱਲੋਂ ਇੱਕ ਛੋਟੀ ਜਿਹੀ ਬੇਨਤੀ ਹੈ ਸਾਰੀ ਸੰਗਤ ਨੂੰ, ਜੇ ਕਿੱਥੇ ਕੋਈ ਬੋਰਡ ਲੱਗਦਾ ਹੋਵੇ, ਕੋਈ ਹਿੰਦੂ ਸਮਾਜ, ਮੁਸਲਮਾਨ ਸਮਾਜ, ਜੋ ਕੋਈ ਸਿੰਘ ਲਾਂਦੇ ਹੋਣ, ਉਹਨਾਂ ਨੂੰ ਬੇਨਤੀ ਕਰੋ ਕਿ ਇਹ ਟ੍ਰਾਂਸਲੇਸ਼ਨ ਕਰਕੇ ਇਹ ਸ਼ਬਦ ਨਾ ਲਿਖਿਆ ਜਾਵੇ, ਇਹ ਪੂਰਾ ਲਿਖਿਆ ਜਾਵੇ ਕਮਲਜੀਤ ਸਿੰਘ, ਸਿੰਘ ਨਾ ਲਿਖਿਆ ਜਾਵੇ। ਇਹ ਟ੍ਰਾਂਸਲੇਸ਼ਨ ਵਾਲਾ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਨਹੀਂ ਦਿੱਤਾ ਅਤੇ ਇਸ ਸ਼ਤਾਬਦੀ ਵੇਲੇ ਦਾਸ ਦੀ ਇਹੋ ਹੀ ਬੇਨਤੀ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।